सत श्री अकाल जी। ਆਪਾਂ ਬਣਾਉਣੇ ਆ ਜੀ ਅੱਜ ਲੇਟੀ ਆਪਾਂ ਬਣਾਵਾਂਗੇ ਜੀ। ਜਿੱਦਾਂ ਆਪਾਂ ਨੂੰ ਰੇਸ਼ਾ ਖੰਘ ਜ਼ੁਕਾਮ ਹੋਇਆ ਹੁੰਦਾ ਠੰਡ ਦੇ ਵਿੱਚ, ਤੇ ਉਹ ਕਈ ਵਾਰੀ ਆਪਾਂ ਨੂੰ ਸਬਜ਼ੀ ਦਾਣਾ ਰੋਟੀ ਖਾਣ ਨੂੰ ਨਹੀਂ ਦਿਲ ਕਰਦਾ, ਤੇ ਆਪਾਂ ਇਹ ਜਿਹੜੀ ਲੇਟੀ ਆ ਤੇ ਫਿਰ ਉਸ ਸਮੇਂ ਖਾ ਸਕਦੇ ਆ। ਤੇ ਇਹਦੇ ਲਈ ਲਿਆ ਮੈਂ ਪਾਣੀ ਲੈ ਲਿਆ, ਆਪਾਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਲਿਆ। ਤੇ मैं गुड़ वाली बनाऊँगी लेटी जी आ, खंड नहीं पानी हैगी आपां। तो पानी आपां थोड़ा जिहा पहलां लै लिया, तो ये विच मैं गुड़ लै लिया। तुसीं अपने जिन्ना क गुड़ मिठा पाउणा है उहदे विच उन्ना क पा लो। ते आपां जिहड़ा गुड़ आ इहनूं पानी दे विच इहनूं थोड़ा आपां इहनूं काढ़ लांगे, मतलब कि इहनूं खोरना है आपां, कोई चाणी वगैरह नहीं बनाउणी। गुड़ नूं सिर्फ आपां इहदे विच खोरना है। ਤੇ ਗੁੜ ਨੂੰ ਆਪਾਂ ਜਿਹੜਾ ਆ ਖੋਰ ਲੈਣੇ ਆ, ਤੇ ਪਾਣੀ ਸਾਡਾ ਜਿਹੜਾ ਰਿੱਝਦਾ ਆ ਤੇ ਗੁੜ ਆਪਣਾ ਜਿਹੜਾ ਮੈਲਟ ਹੋ ਜਾਊਗਾ। ਗੁੜ ਜਦ ਤੇ ਆਪਣਾ ਮੈਲਟ ਹੁੰਦਾ ਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮੈਲਟ ਕਰ ਲਾਂਗੇ, ਖੋਰ ਲਾਂਗੇ ਪਾਣੀ ਦੇ ਵਿੱਚ। ਪਾਣੀ ਰਿੱਝਣ ਲੱਗ ਪਊਗਾ ਤੇ ਗੁੜ ਨੇ ਆਟੋਮੈਟਿਕਲੀ ਜਿਹੜਾ ਆ ਖੁਰ ਜਾਣਾ ਆ। ਚਾਣੀ ਨਹੀਂ ਆਪਾਂ ਕੋਈ ਵੀ ਬਣਾਉਣੀ, ਬਸ ਗੁੜ ਨੂੰ ਖੋਰਨਾ ਆ। इधर आप एक कढ़ाई ही ले ली आ, ते आप ये पावांगे जी देसी घी। तो मैं 2 चमचे जोड़े आ देसी घी दे पाते। तुसी अपने हिसाब नाल जिन्ना क बनाउणा आ अपने हिसाब नाल आपां लै लिया। घी नूं आपां मैल्ट करांगे जदों तक अपना घी जिहड़ा गर्म हुंदा आ। ते आपां इहदे विच पावांगे, ये देसी घी च बनानी चाहिए है, तभी असर करती है फिर। तो हुण आपां इहदे विच पावांगे जी बेसन, छोलियां दा बेसन जिहड़ा वो आपां पावांगे। मैं 2 चमचे जिहड़े इहदे विच बेसन दे पाते आ। कि साडा जिहड़ा ज़्यादा आ तो अपना 1 चमचा जिहड़ा होर बेसन दा पै जाऊगा। ते हुण आपां इहनूं भुन लांगे। इसनूं एकदम आपां जिहड़ा पकाउणा आ बेसन नूं कच्चा नहीं रखना। इहनूं हुण आपां बेसन नूं भुन्नी जावांगे जदों तक जिहड़ा साडा बेसन आ खुशबू नहीं आउण लग जांदी, जां कह लो कि बेसन जिहड़ा आ साडा रंग चेंज हो जाऊगा बेसन दा, उदों तक आपां इहनूं भुन्नांगे। बहुत ही हैल्दी जिहड़ा इह बनदा आ अपना लेटी जिहड़ी आ। आपां इहनूं पतला पतला कड़ाह भी कह दिंदे आ बेसन दा, ते आपां तां लेटी कहने आ बेसन दी। जो अपन जुकाम बुखार वगैरह होया हुंदा, जुकाम होया हुंदा सर्दी दे नाल, ते उस वेले खाओ, खा के ते पी लो। खा के इनू पी के पतला भी कर सकते हैं तुसी। जे रोटी खानी है तो थोड़ा जिहा नाल थोड़ा जिहा इनू गाढ़ा रख लो। जे तुसी पतला पतला सूप वांगू पीना है तो फिर इनू थोड़ा पतला कर लो। तुसी दुध वाला भी बना सकते हैं। आपां बनावांगे जी रोटी नाल खाण नूं ये लेटी। बेसन नूं हुण आपां चंगी तरह भुन्नांगे, इहनूं लाल कर लांगे। बेसन दा रंग जिहड़ा आ चेंज हो गया है, देखो भुज गया है, बहुत ही वधिया खुशबू आउंदी है, वैसे भी लाल हो गया। ते हुण आपां इहनूं जिहड़ा पानी आपां गुड़ वाला खोरिया सीगा इहनूं हुण आपां विच पा दांगे। आपां पुण के पानी पावांगे क्योंकि गुड़ दे विच कुछ ना कुछ हुंदा आ, थोड़ा बहुता जिहा कफ जिहा, ते आपां इहनूं पुण के पावांगे। ते आपां इहदे विच हुण होर पानी पावांगे। आपां गर्म कीता है पानी नूं, ठंडा पानी नहीं इहदे विच पावांगे। ते इहनूं हुण आपां मिक्स कर देंगे। गैस नूं मैं बंद करता सी ताकि अपने छिट्टे ना पैण।
ਤੇ ਹੁਣ ਆਪਾਂ ਗੈਸ ਨੂੰ ਔਨ ਕਰ ਲਿਆ ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੇ ਇਹਨੂੰ ਆਪਾਂ ਹੁਣ ਪਕਾਵਾਂਗੇ, ਪਤਲਾ ਪਤਲਾ ਬਣਾਵਾਂਗੇ ਅਸੀਂ। ਵਿੱਚ ਹੋਰ ਥੋੜਾ ਪਾਣੀ ਪਾਵਾਂਗੇ। ਇਹਦੇ ਵਿੱਚ ਪਾਣੀ ਦੀ ਜਿਹੜੀ ਕੁਆਂਟੀਟੀ ਹੈ ਇਸ ਤਰ੍ਹਾਂ ਨਹੀਂ ਹੈਗਾ ਕਿ ਜਿੰਨਾ ਤੁਸੀਂ ਮਿਣ ਕੇ ਪਾਣੀ ਪਾਉਣਾ, ਜਿੰਨਾ ਤੁਸੀਂ ਪਤਲਾ ਗਾੜਾ ਰੱਖਣਾ ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਆ। ਇਹ ਜਿਸ ਤਰ੍ਹਾਂ ਇਹ ਗਰਮ ਹੋਊਗਾ, ਜਿਹੜੀਆਂ ਇਹਦੀਆਂ ਗੁਠਲੀਆਂ ਉਹ ਆਪਣੇ ਆਪ ਖੁੱਲ ਜਾਣੀਆਂ ਆ। ਅਸੀਂ ਇਹਦੇ ਵਿੱਚ ਹੋਰ ਥੋੜਾ ਜਿਹਾ ਪਾਣੀ ਪਾਵਾਂਗੇ, ਗਰਮ ਪਾਣੀ ਪਾਵਾਂਗੇ। ਤੇ ਆਪਾਂ ਪਤਲਾ ਪਤਲਾ ਬਣਾਉਣਾ ਹੈ ਥੋੜਾ ਜਿਹਾ, ਨਾ ਗਾੜਾ ਤੇ ਨਾ ਪਤਲਾ। ਗੈਸ ਆਪਣਾ ਔਨ ਆ ਤੇ ਹੁਣ ਆਪਾਂ ਇਹਨੂੰ ਪਕਾ ਲਾਂਗੇ। ਮਿੱਠਾ ਤੁਸੀਂ ਜ਼ਿਆਦਾ ਵੱਧ ਘੱਟ ਆਪਣੇ ਹਿਸਾਬ ਨਾਲ ਪਾ ਲਓ ਤੇ ਆਪਾਂ ਥੋੜਾ ਜਿਹਾ ਫਿੱਕਾ ਹੀ ਰੱਖਾਂਗੇ। ਗੁੜ ਜਿਹੜਾ ਆ ਸਰਦੀਆਂ ਨੂੰ ਖਾਣਾ ਬਹੁਤ ਹੀ ਅੱਛਾ ਹੁੰਦਾ ਆ, ਆਇਰਨ ਹੁੰਦੀ ਆ। ਵੈਸੇ ਵੀ ਗੁੜ ਜਿਹੜਾ ਆ, ਗੁੜ ਦਾ ਕੜਾਹ ਜਿਹੜਾ ਬਹੁਤ ਹੀ ਸਵਾਦ ਟੇਸਟੀ ਬਣਦਾ ਆ। ਆਪਣਾ ਜਿਹੜਾ ਕੜਾਹ ਆ ਦੇਖੋ ਰਿੱਝ ਪੈ ਗਿਆ ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਹਲੇ ਹੋਰ ਰਿੰਨਾਂਗੇ। ਬਿਲਕੁਲ ਵੀ ਕੋਈ ਵੀ ਗੁਠਲੀ ਨਹੀਂ ਹੈਗੀ ਹੁਣ ਇਹਦੇ ਵਿੱਚ। ਤੇ ਇਹਨੂੰ ਆਪਾਂ ਥੋੜਾ ਜਿਹਾ ਪਕਾ ਲਾਂਗੇ ਤਾਂ ਕਿ ਆਪਣਾ ਗੁੜ ਤੇ ਪਾਣੀ ਜਿਹੜਾ ਆ ਚੰਗੀ ਤਰ੍ਹਾਂ ਨਾਲ ਪੱਕ ਜਵੇ। ਆਪਾਂ ਇਸ ਤਰ੍ਹਾਂ ਦਾ ਪਤਲਾ ਜਿਹਾ ਰੱਖਿਆ ਹੈ, ਤੁਸੀਂ ਇਹਨੂੰ ਹੋਰ ਵੀ ਪਤਲਾ ਕਰ ਸਕਦੇ ਆ। ਕੜਾਹ ਜਿਹੜਾ ਦੇਖੋ ਜੀ ਆਪਣਾ ਲੇਟੀ ਜਿਹੜੀ ਆ ਬਣ ਕੇ ਤਿਆਰ ਹੋ ਗਈ ਆ। ਇਸ ਤਰ੍ਹਾਂ ਦੀ ਬਣੀ ਆ। ਤੁਸੀਂ ਇਸ ਨੂੰ ਰੋਟੀ ਦੇ ਨਾਲ ਵੀ ਖਾ ਸਕਦੇ ਆ, ਇਸੇ ਤਰ੍ਹਾਂ ਵੀ ਪੀ ਸਕਦੇ ਆ। ਇਹ ਸਰਦੀਆਂ ਵਿੱਚ ਇਹਦੇ ਨਾਲ ਪੀਓ ਤੇ ਆਪਾਂ ਜਿਹੜੀਆਂ ਨਾੜਾਂ ਆ ਉਹਨਾਂ ਨੂੰ ਤਾਕਤ ਮਿਲਦੀ ਆ। ਨਾੜਾਂ ਜਿਹੜੀਆਂ ਆਪਣੀਆਂ ਖੁੱਲ ਜਾਂਦੀਆਂ ਇੱਕਦਮ। ਤੇ ਗੈਸ ਆਪਾਂ ਬੰਦ ਕਰਦੇ ਆ ਤੇ ਲੇਟੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਆ। ਲੇਟੀ ਜਿਹੜੀ ਆ ਆਪਾਂ ਇੱਕ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਲਈ ਆ, ਬਾਉਲ 'ਚ ਪਾ ਲਿਆ। ਤੇ ਦੇਖੋ ਕਿੰਨੀ ਵਧੀਆ ਬਣਿਆ, ਇਹਦਾ ਕਲਰ ਵੀ ਬਹੁਤ ਵਧੀਆ ਤੇ ਪੀਣ ਨੂੰ ਵੀ ਬਹੁਤ ਹੀ ਟੇਸਟੀ ਹੋਊਗੀ। ਤੇ ਇਸੇ ਤਰ੍ਹਾਂ ਤੁਸੀਂ ਵੀ ਬਣਾਓ ਤੇ ਪੀਓ, ਖਾਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ, ਕਮੈਂਟ ਕਰਕੇ ਦੱਸਿਓ ਸਾਡੀ ਬੇਸਣ ਦੀ ਜਿਹੜੀ ਲੇਟੀ ਆ ਕਿਸ ਤਰ੍ਹਾਂ ਦੀ ਬਣੀ ਆ, ਕਮੈਂਟ ਕਰਕੇ ਦੱਸਿਓ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।